ਮੁਸ਼ਕਿਲ ਵਕਤ ਆਏ ਵੱਡੇ ਵੱਡੇ ਲੋਕ ਦੂਜੇ ਪਾਸੇ ਖੜੋਤੇ ਹਨ ਤੁਸਾਂ ਇਕੱਲੇ ਹਰ ਸ਼ੈ ਦਾ ਸਾਹਮਣਾ ਕੀਤਾ ਹੈ ਬਹੁ ਬੁਰਦਬਾਰੀ ਨਾਲ ਬਹੁ ਦਲੇਰੀ ਨਾਲ ਤਾਂ ਅੱਲਾਹ ਤਾਕੂ ਕਾਮਯਾਬ ਹੀ ਕੀਤਾ ਹੈ ਇਨਸ਼ਾਅੱਲਾਹ ਇਹ ਇਲੈਕਸ਼ਨ ਸਾਡਾ ਹੈ ਅਸਾਂ ਜਿੱਤੇ ਨੇ ਇਲੈਕਸ਼ਨ ਡੱਬਾ ਜਿਹੜੇ ਵੇਲੇ ਖੁੱਲ੍ਹਾ ਹੈ ਨਾ ਡੱਬੇ ਦੇ ਅੰਦਰ ਵੋਟ ਸਾਡਾ ਹੈ ਡੱਬੇ ਦੇ ਅੰਦਰ ਵੋਟ ਦੂਜੇ ਦਾ ਕੋਈ ਨਾ ਹੈ ਵੋਟ ਸਾਕੂ ਪਿਆ ਹੈ ਵੋਟ ਤਾਕੂ ਪਿਆ ਤੁਸਾਂ ਮਿਹਨਤ ਕੀਤੀ ਹੈ ਤੁਸਾਂ ਵੋਟ ਕੱਢਾ ਹੈ ਲੋਕ ਤੁਹਾਡੇ ਨਾਲ ਖੜੋਤੇ ਰਿਜ਼ਲਟ ਤਬਦੀਲ ਕਰਨ ਤੋਂ ਇਹ ਤਾਂ ਨਹੀਂ ਬਦਲ ਲੈਣਾ ਨਾ ਲੋਕ ਤਾਂ ਤੁਹਾਡੇ ਨਾਲ ਹੈ ਤੁਸਾਂ ਮਿਹਨਤ ਕੀਤੀ ਹੈ ਲੋਕ ਤੁਹਾਡੇ ਨਾਲ ਖੜੋਤੇ ਤੁਸਾਂ ਲੋਕਾਂ ਨੂੰ ਨਾਲ ਗਿਣ ਕੇ ਇਵੇਂ ਹੀ ਤੁਰਨਾ ਹੈ ਇਨਸ਼ਾ ਅੱਲਾ ਇਨਸਾਫ਼ ਥੀ ਸੀ ਇਨਸ਼ਾ ਅੱਲਾ ਸਾਕੂ ਸੀਟ ਵਾਪਸ ਮਿਲ ਸੀ ਇਲੈਕਸ਼ਨ ਕਮਿਸ਼ਨ ਸਾਰੀ ਅਪੀਲ ਪਈ ਹੈ ਸੁਣਵਾਈ ਥੀਂਦੀ ਪਈ ਹੈ ਦੂਜੀ ਤਾਰੀਖ ਹੁਣ ਹੈ ਮੰਗਲ ਕੋ 13 ਕੋ ਠੀਕ ਹੈ ਉੱਥਾ ਇਨਸਾਫ ਨਾ ਮਿਲਾ ਤਾਂ ਹਾਈ ਕੋਰਟ ਵੈਸੂ ਹਾਈ ਕੋਰਟ ਨਾ ਮਿਲਾ ਤਾਂ ਸੁਪਰੀਮ ਕੋਰਟ ਵੈਸੂ ਇਸ ਇਨਸਾਫ ਗਿਣ ਕੇ ਰਾਸੂ ਇਹ ਤੁਹਾਡਾ ਵੋਟ ਹੈ ਤੁਹਾਡਾ ਵੋਟ ਹੈ ਤੁਹਾਡੀ ਆਵਾਜ਼ ਤੁਹਾਡੀ ਰਾਏ ਹੈ ਤੁਹਾਡੀ ਆਵਾਜ਼ ਤੁਹਾਡਾ ਗਲਾ ਘੋਂਟਾ ਹੈ ਤੇ ਜੇ ਤੁਹਾਡਾ ਗਲਾ ਘੋਂਟਾ ਹੈ ਨਾ ਉਹਨੂੰ ਮਾਫ਼ ਨਾ ਕਰੇ ਸੋ ਬਿਲਕੁਲ ਕਦੇ ਮਾਫ਼ ਨਾ ਕਰੇ ਸੋ ਇਵੇਂ ਸੀਨਾ ਜ਼ੋਰੀ ਨਹੀਂ ਕਰੇਂਦੇ ਇੱਕ ਹੁਕਮਰਾਨੀ ਨਹੀਂ ਆਦੇ ਜਿਹੜਾ ਆਵਾਮ ਦਾ ਮੈਂਡੇਟ ਚੋਰੀ ਕਰਕੇ ਕਰੋ ਉਹ ਕੁਛ ਸੀਨਾ ਜ਼ੋਰੀ ਆਦੇ ਤਾਂ ਅਸਾਂ ਸੀਨਾ ਜ਼ੋਰੀ ਕਬੂਲ ਕਦੇ ਹੀ ਨਾ ਕਰੇ ਸੋ ਨਾ ਪਹਿਲੇ ਕੀਤੀ ਆਈ ਨਾ ਹੁਣ ਕਰੇ ਸੋ ਇਨਸ਼ਾਅੱਲਾ ਤੁਹਾਡਾ ਵੋਟ ਤਾਂ ਤਕੱਦਸ ਚਾਹੇ ਉਹ ਬਹਾਲ ਥੀ ਸੀ ਤੁਹਾਡਾ ਵੋਟ ਤੱਕ ਵਾਪਸ ਮਿਲ ਸੀ ਜਾਂ ਤੁਸਾਂ ਜੇ ਕੋ ਵੋਟ ਦਿੱਤਾ ਹੈ ਤਰੀਕੇ ਇਨਸਾਫ਼ ਕੋ ਵੋਟ ਦਿੱਤਾ ਹੈ ਤਰੀਕੇ ਇਨਸਾਫ਼ ਇਨਸ਼ਾਅੱਲਾ ਕਾਮਯਾਬ ਥੀ ਸੀ ਤੁਸਾਂ ਬਸ ਹਿੰਮਤ ਨਹੀਂ ਹਾਰਨੀ ਹੈ ਠੀਕ ਹੈ ਅਸਾਂ ਜਿੱਤੇ ਹੋਏ ਸਿਰ ਚਾਹ ਕੇ ਤੁਸਾਂ ਤੁਰੋ ਤਾਂ ਦੂਜੇ ਕੋ ਸ਼ਰਮ ਦਿਲਾਓ ਆਖੋ ਕਿ ਕੋਈ ਤਾਂ ਸ਼ਰਮ ਹੁੰਦੀ ਹੈ ਕੋਈ ਤਾਂ ਥੋੜ੍ਹੀ ਜਿਹੀ ਹਯਾ ਹੁੰਦੀ ਹੈ ਕੋਈ ਤਾਂ ਮੂੰਹ ਮਲ ਗਿਆ ਬੇਸ਼ਰਮੀ ਨਹੀਂ ਕਰੇ ਅੱਛਾ ਉਹਨਾਂ ਕੋ ਪਤਾ ਹੈ ਕਿ ਅਸਾਂ ਤਾਂ ਜਿੱਤੇ ਕੋਈ ਨਹੀਂ ਉਹ ਕਿਵੇਂ ਟੁੱਟਦੇ ਉਹ ਮੂੰਹ ਨੂੰ ਮੱਲੀ ਵਜਾ ਬਿਲਕੁਲ ਬਸ ਬਹੁਤ ਸ਼ੁਕਰੀਆ ਅਸਲਾਮ ਵਾਲੇਕੁਮ